ਜਿਹੜੇ ਭਰਾ ਮੈਸੇਜ ਕਰ ਰਹੇ ਨੇ ਵੀ ਅਸੀਂ ਨੇ ਵੀ ਕੈਂਪਿੰਗ ਜਾਂ ਟਰੈਕਿੰਗ ਤੁਹਾਡੇ ਨਾਲ ਕਰਨੀ ਹੈ ਬਈ, ਜਦੋਂ ਵੀ ਅਗਲਾ ਪਲਾਨ ਹੋਇਆ ਕੋਈ ਜ਼ਰੂਰ ਦੱਸਿਓ। ਬਿਲਕੁਲ ਬਈ, ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਟਰੈਕਿੰਗ ਕੈਂਪਿੰਗ ਕਰ ਸਕਦੇ ਹੋ। ਬਟ ਤੁਸੀਂ ਇੱਕ ਦੋ ਟਰੈਕ ਪਹਿਲਾਂ ਆਪ ਕਰੋ, ਨਰਸਰੀ ਟਰੈਕ ਕਰੋ, ਫਿਰ ਤੁਸੀਂ ਵੱਡੇ ਟਰੈਕ ਕਰਿਓ, ਕਿਉਂਕਿ ਤਜਰਬਾ ਬਹੁਤ ਜ਼ਰੂਰੀ ਹੈ ਟਰੈਕਿੰਗ ਦੇ ਵਿੱਚ। ਬੰਦੇ ਬਹੁਤ ਸਾਰੇ ਬਿਮਾਰ ਹੋ ਜਾਂਦੇ ਆ, ਟਰੈਕਿੰਗ ਸੌਖੀ ਨਹੀਂ ਹੈਗੀ। ਟਰੈਕਿੰਗ ਦੇ ਵਿੱਚ ਤੁਹਾਡੀ ਅਸਲੀ ਫਿਟਨੈਸ ਪਤਾ ਲੱਗਦੀ ਹੈਗੀ। ਬਹੁਤ ਲੰਮੇ ਲੰਮੇ ਟਰੈਕ ਹੁੰਦੇ ਹੈਗੇ। ਤੁਸੀਂ ਇੱਕ ਦੋ ਟਰੈਕ ਨਰਸਰੀ ਕਰੋ ਪਹਿਲਾਂ, ਫਿਰ ਆਪਾਂ ਜ਼ਰੂਰ ਕਰਾਂਗੇ ਇਕੱਠੇ ਹੋ ਕੇ ਟਰੈਕ ਕੈਂਪਿੰਗ। ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਇੰਨਾ ਵਿਸ਼ਵਾਸ ਅਤੇ ਇੰਨਾ ਪਿਆਰ ਦੇਣ ਵਾਸਤੇ। ਜ਼ਰੂਰ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਚੈਨਲ ਨੂੰ